ਮੇਰੇ ਕੱਲ ਚਾਚੇ ਜੀ ਨੂੰ ਕੁੱਟਿਆ ਸੀਗਾ ਉਹਨਾਂ ਨੇ ਤੇ ਉਹਨਾਂ ਦਾ ਮਕਸਦ ਸੀਗਾ ਲੜਾਈ ਕਰਨ ਦਾ। ਸਵੇਰੇ ਤੁਸੀਂ ਉਹਨਾਂ ਦੇਖਿਆ ਹੀ ਹੈਗਾ ਸਾਰਾ ਵਿੱਚ, ਸਵੇਰੇ ਸਵੇਰੇ ਉਹਨਾਂ ਨੇ ਵੱਟੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਗਏ। ਮੈਨੂੰ ਵੀ ਸੱਟ ਲੱਗੀ ਹੈਗੀ ਜਿਹੜੀ ਤੁਹਾਨੂੰ ਵਿਖਾਇਆ ਹੈਗਾ ਪੈਰ। ਬਸ ਆਹੀ ਗੱਲਬਾਤ ਰੰਜਿਸ਼ ਹੈਗੀ ਸੀ ਬਸ ਉਹਨਾਂ ਦੀ। ਪਲਾਨ ਪਹਿਲਾਂ ਹੀ ਬਣਿਆ ਹੋਇਆ ਸੀ ਰਾਤ ਦਾ। ਰਾਤ ਨੂੰ ਮੇਰੇ ਚਾਚੇ ਰਸਤੇ ਜਾ ਰਿਹਾ ਸੀਗਾ ਤੇ ਰਸਤੇ 'ਚ ਹੀ ਉਹਨਾਂ ਨੇ 5-6 ਜਣੇ ਵੱਲ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੁੱਟਮਾਰ ਕੀਤੀ ਹੈ। ਤੇ ਰਾਤ ਨੂੰ ਵੀ ਅਸੀਂ ਬਚ ਗਏ ਹੈਗੇ ਸੀ। ਰਾਤ ਨੂੰ ਵੀ ਉਹਨਾਂ ਨੇ ਸਾਨੂੰ ਮਾਰਨਾ ਸੀ, ਸੱਟਾ ਫੇਟਾ ਕਰਨੀਆਂ ਸੀ। ਲੈਣ ਤੋਂ ਪੱਥਰ ਲਿਆ ਕੇ ਤੇ ਉਹਨਾਂ ਨੇ ਚਲਾਏ ਹੈਗੇ ਆ। ਸਾਡੇ ਘਰੇ ਆ ਸਾਰੇ ਇੱਟਾਂ ਰੋੜੇ ਖਿਲਰੇ ਪਿਆ, ਗੇਟ ਤੋੜ ਗਏ ਹੈਗੇ ਆ। ਮੈਨੂੰ ਵੀ ਸੱਟਾਂ ਲੱਗੀਆਂ, ਮੇਰੇ ਜਿਹੜੇ ਛੋਟੇ ਭਰਾ ਹੈਗੇ ਆ ਉਹਨਾਂ ਨੂੰ ਵੀ ਸੱਟਾਂ ਲੱਗੀਆਂ। ਇਹ ਸਮਾਂ ਹੈਗਾ ਸੀ ਤਕਰੀਬਨ 9-8:30 ਵਜੇ ਤੱਕ ਸ਼ੁਰੂ ਹੋਇਆ ਜਿਨ੍ਹਾਂ ਮਾਰਨਾ ਸ਼ੁਰੂ ਕਰ ਦਿੱਤਾ ਹੈ। ਉਸ ਤੋਂ ਪਿੱਛੇ ਘੰਟਾ ਡੇਢ ਉਹਨਾਂ ਨੇ ਸਾਨੂੰ ਇੱਟਾਂ ਰੋੜੇ ਮਾਰੇ। ਅਸੀਂ ਜਿਹੜੇ ਲੇਡੀਜ਼ ਸਾਡੇ ਹੈਗੇ ਸੀ ਉਹਨਾਂ ਨੇ ਅਸੀਂ ਅੰਦਰ ਵੜਾ ਦਿੱਤਾ ਹੈਗਾ। ਅਸੀਂ ਬਾਹਰ ਖੜੇ ਰਹਿ ਗਏ ਤੇ ਵੇਖਦੇ ਰਹੇ ਵੀ ਕੌਣ ਮਾਰਦਾ ਰਹੇ ਕੌਣ। ਜਿਹੜੇ ਬੰਦੇ ਹੈਗੇ ਸਾਨੂੰ ਸਾਡੀ ਨਜ਼ਰ 'ਚ ਹੈਗੇ ਸਾਰੇ ਬੰਦੇ। ਪੈਂਚ ਦਾ ਪਰਿਵਾਰ ਸਾਰਾ ਸੀਗਾ ਨਾਲ, ਜੇ ਪਿੰਡ ਦਾ ਨੰਬਰਦਾਰ ਦਲੀਪ ਸਿੰਘ ਹੈਗਾ ਉਹ ਉਹਨਾਂ ਦੇ ਹੈਗੇ ਸੀਗੇ, ਉਹ ਆਪ ਸੀਗੇ, ਉਹਨਾਂ ਦੇ ਭਤੀਜੇ ਹੈਗੇ ਸੀਗੇ। ਸਾਨੂੰ ਪਤਾ ਚੱਲਿਆ ਜਦੋਂ ਇੱਥੇ ਵੜ ਗਏ ਸੀਗੇ, ਆ ਕੇ ਕੁੱਟ ਗਏ, ਮਾਰ ਗਏ। ਉਧਰ ਪਹਿਲਾਂ ਅਸੀਂ ਉਧਰ ਗਏ, ਜਦੋਂ ਉਧਰ ਗਏ ਤੇ ਇੱਧਰ ਆ ਗਏ ਸੀਗੇ। ਉਹਨਾਂ ਨੇ ਆ ਗੇਟ ਬੰਨਿਆ, ਗੇਟ ਨੂੰ ਵੱਢ ਕੇ ਤੇ ਜਦੋਂ ਖੁੱਲ ਗਿਆ ਗੇਟ ਤਾਂ ਉਹਨਾਂ ਨੇ ਇੱਧਰ ਲੇਡੀ ਦੇ ਮਗਰ ਲੱਗੇ ਤੇ ਲੇਡੀ ਅੰਦਰ ਵੜ ਕੇ ਬੂਹੇ ਦੇ ਲਏ ਤੇ ਉਹ ਸਾਹਮਣੇ ਉਹਨਾਂ ਨੇ ਮਾਰੇ ਵੱਟੇ ਹੋਏ ਜਿਹੜੇ ਰੇਲਵੇ ਤੋਂ ਚੁੱਕ ਕੇ ਲਾਇਆ ਤਾਂ ਮੋਰਾ ਵੀ ਨਿਕਲਾ ਹੋਇਆ ਤੇ ਲੇਡੀ ਅੰਦਰ ਵੜ ਗਏ। ਇਹਨਾਂ ਦੇ ਘਰੇ ਜਿਹੜੇ ਮੁੰਡੇ ਸੀਗੇ ਉਹ ਉਧਰ ਸੀਗੇ, ਵੇਖਣ ਗਏ ਸੀ ਵੀ ਉਧਰ ਲੜਾਈ ਹੋਈ ਜਾਂਦੀ, ਕੀ ਹੋਇਆ ਜਾਂਦਾ। ਜਦੋਂ ਉਹਨਾਂ ਨੇ ਵੇਖਿਆ ਨੇ ਵੀ ਉੱਥੇ ਉਹ ਪਹੁੰਚੇ ਤੇ ਇਹਨਾਂ ਦੇ ਘਰੇ ਵਾੜਿਆ ਵੀ ਇਹ ਕਿਉਂ ਉੱਥੇ ਗਏ ਨੂੰ। ਸਾਡੇ ਉਹ ਰਿਸ਼ਤੇਦਾਰ ਗਏ ਸੀ, ਸਿਰਫ ਇਹ ਵੇਖਣ ਗਏ ਸੀ ਵੀ ਕੌਣ ਮਾਰਦੇ ਪਏ, ਕੀ ਲੜਾਈ ਹੋਈ ਹੈ। ਰਾਤ ਨੂੰ ਸਾਨੂੰ ਪਤਾ ਸੀ ਵੀ ਚਲੋ ਲੜਾਈ ਹੋਈ ਹੈ, ਪਰ ਇਹ ਨਹੀਂ ਪਤਾ ਸੀ ਵੀ ਹੁਣ ਕਿਉਂ ਹੋ ਗਈ। ਬਸ ਉਹਨਾਂ ਦਾ ਰਾਤ ਦਾ ਪਲਾਨ ਬਣ ਗਿਆ ਸੀਗਾ ਵੀ ਇਹਨਾਂ ਨੂੰ ਮਾਰੋ। ਰੰਜਿਸ਼ ਹੈਗੀ ਸੀਗੀ ਪੁਰਾਣੀ ਜਿਹੜੀ ਉਹਨਾਂ ਨੇ ਕਪੜੇਬਾਜ਼ੀ ਕੀਤੀ ਹੋਈ ਹੈ, ਉਹਦੇ ਖਿਲਾਫ ਕੁਝ ਦਰਖਾਸਤਾਂ ਲੱਗੀਆਂ ਵੀ ਪਿੰਡ ਦੀ ਉਜਾਗਰ ਜਿਹੜਾ ਕਪੜੇ ਭ੍ਰਸ਼ਟਾਚਾਰ ਕੀਤਾ ਸਿਰਫ ਉਹਨੂੰ ਦਬਾਉਣਾ ਚਾਹੁੰਦਾ ਤੇ ਉਹ ਕਹਿੰਦਾ ਵੀ ਮੈਂ ਇਹਨਾਂ ਨੂੰ ਕਿਤੇ ਨਾ ਕਿਤੇ ਫਸਾ ਦਾਂ, ਇਹਨਾਂ ਦੀ ਆਵਾਜ਼ ਜਿਹੜੀ ਇਹਨਾਂ ਨੇ ਉਠਾਈ ਹੈਗੀ ਇਹਨਾਂ ਨੂੰ ਇੱਥੇ ਦਬਾ ਦਾਂ ਵੀ ਆਪੇ ਰੁਕ ਜਾਣ। ਸਾਡੇ ਕੋਈ 4 ਜਣੇ ਜ਼ਖਮੀ ਹੋਏ ਆ ਜਿਨ੍ਹਾਂ ਨੂੰ ਇੱਟਾਂ ਰੋੜੇ ਵੱਜੇ ਗਏ। ਇੱਕ ਮਾਤਾ ਹੈਗੀ ਹੈ ਜਿਹਨੂੰ ਸਰਪੰਚ ਹੋਰਾਂ ਘਰੇ ਵੜ ਕੇ ਕਾਪਾ ਮਾਰਿਆ ਜਦੋਂ ਲੜਾਈ ਸਟਾਰਟ ਹੋਈ। ਉਦੋਂ ਬੰਦੇ ਹੈ ਨਹੀਂ ਸੀਗੇ ਤੇ ਲੇਡੀਜ਼ ਹੈਗੇ ਸੀ ਘਰੇ। ਮਾਤਾ ਹੁਣ ਦਾਖਲ ਹੈਗੇ ਜੀ ਹਸਪੀਟਲ ਸਿਵਲ, ਉਹਨੂੰ ਲੈ ਗਏ ਸੀ, ਐਂਬੂਲੈਂਸ ਬੁਲਾਈ ਸੀਗੀ। ਅਸੀਂ ਫੋਨ ਵੀ ਕੀਤਾ ਸੀਗਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ ਸੀ। ਫੋਨ ਨੰਬਰ ਤੇ ਪਹਿਲਾਂ ਮਿਲਾਇਆ, ਨਹੀਂ ਮਿਲਿਆ। ਫਿਰ ਅਸੀਂ 181 ਤੇ ਕੀਤਾ, ਨਹੀਂ ਮਿਲਿਆ। ਫਿਰ ਜਦੋਂ ਡੀਐਸਪੀ ਸਾਹਿਬ ਦਾ ਨੰਬਰ ਹੈਗਾ ਸੀਗਾ ਉਹ ਤੇ ਕੀਤਾ ਤੇ ਡੀਐਸਪੀ ਸਾਹਿਬ ਸਾਨੂੰ ਅੱਗੋਂ ਇਹ ਕਹਿਣ ਲੱਗ ਗਏ ਤੁਸੀਂ ਮੇਰੇ ਵੱਲੇ ਕਿਉਂ ਫੋਨ ਕਰਦੇ ਜੇ, ਤੁਸੀਂ ਸਦਰ ਥਾਣੇ ਕਰੋ। ਮੈਂ ਉਹਨਾਂ ਨੂੰ ਸਮਝਾਇਆ ਵੀ ਅਸੀਂ ਕੀਤਾ ਪਰ ਨਹੀਂ ਮਿਲਿਆ, ਤੁਸੀਂ ਇਮੀਡੀਏਟਲੀ ਫੋਰਸ ਭੇਜੋ ਵੀ ਇਹ ਤਰ੍ਹਾਂ ਜਿਹੜੇ ਸਰਪੰਚ ਬਣਿਆ ਉਹ ਤਾਂ ਮਾਰ ਦੇਗਾ, ਕੋਈ ਬੰਦਾ ਮਾਰ ਦੇਗਾ। ਸਰਕਾਰ ਵੀ ਉਹ ਕਹਿੰਦਾ ਮੇਰੀ ਹੈਗੀ ਤੇ ਮੈਂ ਸਰਪੰਚ ਹੈਗਾ ਮੌਜੂਦਾ। ਪਰ ਡੀਐਸਪੀ ਨੇ ਸਾਨੂੰ ਇਹ ਕਹਿ ਕੇ ਟਾਲ ਦਿੱਤਾ ਵੀ ਤੁਸੀਂ ਥੱਲੇ ਨੀਚੇ ਵਾਲੇ ਅਫਸਰਾਂ ਨੂੰ ਫੋਨ ਕਰੋ ਤੇ ਦਰਖਾਸਤ ਦਿਓ। ਇਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ, ਧਮਕੀਆਂ ਦਿੰਦਾ ਵੀ ਕਿਤੇ ਮੇਰੇ ਖਿਲਾਫ ਨਾ ਜਾਣ ਪਿੰਡ ਵਾਲੇ ਜਿਹੜੇ ਕਪੜੇਬਾਜ਼ੀ ਨੇ ਭ੍ਰਸ਼ਟਾਚਾਰ ਕੀਤਾ, ਪੈਸਾ ਨੱਪਿਆ ਹੈਗਾ, ਸਰਕਾਰੀ ਪੈਸਾ ਦੁਰਪ੍ਰਯੋਗ ਕੀਤਾ। ਬਿਲਕੁਲ ਸ਼ਹਿ ਨਾਲ ਕੰਮ ਹੋਇਆ। ਜਦੋਂ ਰਾਤ ਦੇ ਇਹਨਾਂ ਨੇ ਵੱਟੇ ਇਕੱਠੇ ਕੀਤੇ ਹੈਗੇ ਆ ਤੇ ਹੋ ਸਕਦਾ ਵੀ ਇਹਨਾਂ ਨੇ ਮਿਲ ਮਿਲਾ ਕੇ ਇੱਕ ਕੰਮ ਕੀਤਾ ਹੋਵੇ। ਸਾਨੂੰ ਪੂਰਾ ਸ਼ੱਕ ਹੈ ਜੀ। ਇਹਨਾਂ ਦਾ ਪੁੱਛੋ, ਸਾਨੂੰ ਰਾਜਨੀਤਿਕ ਸਾਥ ਮਿਲ ਰਿਹਾ ਹੈਗਾ, ਉਤਸ਼ਾਹ ਮਿਲ ਰਿਹਾ ਹੈਗਾ ਵੀ ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋਣ ਦੇਵਾਂਗੇ। ਇਹ ਹੈਗੇ ਸੀ ਆਪਣੇ ਕੁਝ ਬੀਜੇਪੀ ਨਾਲ ਤੇ ਕੁਝ ਕਾਂਗਰਸ ਨਾਲ ਵੀ ਸੀਗੇ ਵੀ ਅਸੀਂ ਇਹ ਨਹੀਂ ਹੈਗਾ ਵੀ ਇਹ ਕਾਂਗਰਸ ਨਾਲ ਹੈਗੇ ਸੀਗੇ। ਸਿਰਫ ਹੁਣ ਵਜ੍ਹਾ ਇਹ ਹੈਗੀ ਹੈ ਵੀ ਰਾਜਨੀਤਿਕ ਵੀ ਇਹਨਾਂ ਨੇ ਇੱਕ ਪਾਸੇ ਬੀਜੇਪੀ ਨਾਲ ਜੋੜ ਦਿੱਤਾ। ਮੈਂ ਰਾਤ ਨੂੰ ਗਿਆ ਸੀ ਮੁੰਬਈ ਚ ਹੋ ਕੇ ਹਟਿਆ ਹੁੰਦਾ ਸੀ ਤੇ ਇਹ 5-7 ਜਣੇ ਅੱਗੋਂ ਲੁਕੇ ਖੜੇ ਸੀ। ਅਗਾ ਆ ਕੇ ਇਹਨਾਂ ਮੈਨੂੰ ਹੱਥ ਕੀਤਾ, ਮੈਂ ਰੁਕ ਗਿਆ ਉੱਥੇ। ਇਹਨਾਂ ਮੈਨੂੰ ਫੜ ਕੇ 2-3-4 ਜਣੇ ਹੈਗੇ ਸੀ, ਇਹਨਾਂ ਮੈਨੂੰ ਸੋਟੀਆਂ ਆਈਆਂ ਸੀ ਨੰਦ ਕੋਲ, ਇਹਨਾਂ ਮੈਨੂੰ ਢਾਹ ਲਿਆ ਉੱਥੇ। ਕਿੰਦਰ ਸਿੰਘ ਹੈਗਾ ਸੀ, ਦਰਸ਼ਨ ਸਿੰਘ ਦਾ ਭਤੀਜਾ ਹੈਗਾ ਸੀ। ਇਹ 8-7 ਜਣੇ ਇਹਨਾਂ ਮੇਰੇ ਰਲ ਕੇ ਵੱਖੇ ਪਏ ਸੀ, ਇਹਨਾਂ ਕੁੱਟ ਫਾਟ ਕੀਤੀ। ਉਸ ਤੋਂ ਬਾਅਦ ਸਵੇਰੇ ਦੀ ਗੱਲ ਹੋਈ, ਅਸੀਂ ਤਾਂ ਹਾਲੇ ਚਾਹ ਨਹੀਂ ਪੀਤੀ ਸੀ। ਇਹਨਾਂ ਦੇ ਕਿਤੇ ਰਾਤ ਦਾ ਪਲਾਨ ਬਣਿਆ ਖੜਾ ਸੀ। ਇਹਨਾਂ ਪੱਥਰ ਚੁੱਕ ਤੇ ਲਿਆ ਸੀ ਲੈਣ ਦੇ ਉੱਤੋਂ। ਇਹਨਾਂ ਰਾਤੀ ਸਾਡੇ ਮੁੰਡੇ ਕਹਿੰਦੇ ਸੀ ਵੀ ਉੱਤੇ ਬੰਦੇ ਪਾਉਂਦੇ ਪਏ ਨੂੰ ਮਤ ਲੜਾਈ ਨਾ ਕਰੋ। ਤੇ ਆਪਾਂ ਆਖਿਆ ਵੀ ਅੰਦਰ ਬਹਿ ਜਾ ਚੁੱਪ ਕਰਕੇ, ਸਵੇਰੇ ਗੱਲ ਹੋਏ ਕਿ ਕਰ ਲਾਂਗੇ ਆਪਾਂ। ਸਵੇਰੇ ਵਾਲੇ ਅਸੀਂ ਚਾਹ ਮੂੰਹ ਧੋਂਦੇ ਪਏ ਸੀ ਤੇ ਉੱਤੇ ਚ ਤਾਂ ਇਹਨਾਂ ਲਫੜਾਬਾਜੀ ਕਰ ਲਈ ਸੀ। ਉਹ ਪੱਥਰ ਸਾਹਮਣੇ ਖਲੋ ਕੇ ਮਾਰਦੇ ਰਹੇ ਸਾਡੇ। ਅਸੀਂ ਘਰੇ ਵੜ ਕੇ ਬੂਹੇ ਦੇ ਲੈ। ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਆਂਢ ਗੁਆਂਢ ਦੇ ਆਏ ਸੀ ਸਾਨੂੰ ਛਡਾਵਣ, ਉਹਨਾਂ ਨੂੰ ਪਤਾ ਲੱਗ ਗਿਆ। ਉਹ ਫਿਰ ਜਾ ਕੇ ਦੂਸਰੇ ਘਰ ਦਾ ਗੇਟ ਭੰਨਣ ਲੱਗ ਪਿਆ। ਉਹ ਸਾਰੇ ਇੱਧਰ ਆ ਗਏ ਸੀ ਤੇ ਉਹਨਾਂ ਦਾ ਗੇਟ ਭੰਨਣ ਲੱਗ ਪਿਆ ਸੀ। 2 ਜਣੇ ਆਏ ਸੀ, ਉਹਨਾਂ ਦਾ ਪਹਿਲੇ ਪਲਾਨ ਹੈਗਾ ਸੀ, ਇੱਕ ਹੱਥੇ ਕਾਪਾ ਹੈਗਾ ਸੀ, ਲਕੋਈ ਫਿਰਦਾ ਸੀ। ਇੱਥੇ ਆ ਕੇ ਮੰਮੀ ਨਿਕਲੀ ਬਾਹਰ ਤੇ ਇਹਨਾਂ ਉੱਤੇ ਚਲੋ ਮਾਰ ਦਿੱਤੀ ਸੱਟ ਨੂੰ। ਇਹ ਹੈਗਾ ਸੀ ਸ਼ਿੰਦੇ ਕੋਲ ਹੈਗਾ ਸੀ, ਸ਼ਿੰਦਾ ਸਰਪੰਚ ਹੈਗਾ। ਉਹਦਾ ਨਾਮ ਬਲਜਿੰਦਰ ਸਿੰਘ son of ਮੱਖਣ ਸਿੰਘ।
ਦਲੀਪ ਸਿੰਘ ਨੰਬਰਦਾਰ ਆ, ਇਹ ਵੀ ਉੱਤੇ ਚੜ ਕੇ ਬੋਲਦੇ ਬਾਲਦੇ ਰਹੇ ਨੂੰ। ਇਹਨਾਂ ਪੁਰਾਣੀ ਰੰਜਿਸ਼ ਅੱਗੇ ਹੈਗੀ ਸੀ, ਉੱਟਾਂ ਅੱਟਾਂ ਦੇ ਹੈਗੀ ਸੀ। ਜਦੋਂ ਆਪਾਂ ਪਾਰਟੀ ਲਾਈ ਸੀ ਇਹਦੀ, ਉਹਨਾਂ ਦੀ ਰੰਜਿਸ਼ ਚੱਲ ਰਹੀ ਸੀ। ਉਹ ਕੱਪੜੇ ਬਾਜ ਜਿਹੜੇ ਤੇ ਇਹਨੂੰ 2-3 ਵਾਰੀ ਉੱਥੇ ਡੀਸੀ ਦਫ਼ਤਰ ਬੁਲਾਇਆ ਗਿਆ ਸੀ। ਇਹਨਾਂ ਹੀ ਉਹ ਪਲਾਨ ਬਣਾਇਆ ਸੀ ਵੀ ਇਹਨਾਂ ਨੂੰ ਹੋਰ ਨਹੀਂ ਤਾਂ ਇਧਰ ਪਸਾਈਏ ਵੀ ਮੇਰੀ ਗੱਲ ਛੁੱਟ ਜਾਏਗੀ। ਸਾਡੀ ਮੰਗ ਇਹ ਹੈਗੀ ਏ ਵੀ ਸਾਡੀ ਜਿਹੜੀ ਮੰਮੀ ਨੂੰ ਸੱਟ ਲੱਗੀ ਏ ਉਹਦਾ ਸਾਨੂੰ ਨਿਆਂ ਮਿਲਣਾ ਚਾਹੀਦਾ ਹੈ। ਪੁਲਿਸ ਕਹਿੰਦੀ ਹੈ ਵੀ ਤੁਸੀਂ ਕਾਰਵਾਈ ਕਰਾਂਗੇ, ਅਸੀਂ ਜ਼ਰੂਰ ਕਰਾਂਗੇ। ਉਧਰ ਬੈਠੇ ਰਹਿਣ ਨੂੰ ਇਹ ਨਹੀਂ ਪਤਾ ਨੰਦ ਨਾਲ ਕੀ ਗੱਲਬਾਤ ਹੋਈ ਹੈ। ਸਾਨੂੰ ਕਹਿੰਦੇ ਤੁਸੀਂ ਉੱਥੇ ਆ ਜਾਓ, ਥਾਣੇ ਆਇਓ। ਅਸੀਂ ਗਏ 8-10 ਬੰਦੇ, ਉਹ ਗਏ ਨਹੀਂ ਉੱਥੇ। ਮੇਰੇ ਮੁੰਡੇ ਨੂੰ ਰਾਤ ਨੂੰ ਨਾ ਆਉਂਦਾ ਪਿਆ ਸੀ, ਉਹਦੇ ਕੰਪੈਨ ਮਣੇ ਜਾਊ ਸੀ ਤੇ ਉੱਥੋਂ ਆਉਂਦਾ ਪਿਆ ਸੀ। ਇਹਨਾਂ ਵਿਚਾਲੇ ਇੱਥੇ ਆ ਮੋਬੇ ਦੇ ਉਹਲੇ ਕੱਛੇ ਫੜ ਲਈ 5 ਜਣਿਆਂ ਤੇ ਉਹਨਾਂ ਢਾ ਲਿਆ ਰਾਤੀ। ਉਹ ਜਿਸਲੇ ਘਰੇ ਆ ਵੜਿਆ ਨਾ ਤੇ ਹਾਲ ਗੱਤੀ ਆਉਂਦਾ ਤੇ ਘਰੇ ਆਇਆ ਤਾਂ ਅਸੀਂ ਅੱਗੋਂ ਆਖਾ ਕਿਆ ਹੋ ਗਿਆ। ਆਖੇ ਮੇਰੇ ਗਾਲ ਪੈ ਗਏ ਨੂੰ 5 ਜਣੇ ਗਿਆ ਹੈ ਤੇ ਉਹ ਜਿਹੜੇ ਵਲੇ ਪੱਠੇ ਪਾਉਣ ਲੱਗੀ ਹੈ ਤੇ ਬਸ ਮੋੜੋ ਆ ਗਏ। ਨਹੀਂ ਤੇ ਮੋੜ ਸਾਡੇ ਘਰੇ ਪੈ ਗਏ ਨਹੀਂ ਉਹਦੇ ਗਾਲ ਮੋੜ। ਮੈਂ ਆਖਾ ਇਦੋਂ ਹਾਲ ਸੁਣੀ ਤੇ ਮੈਂ ਭੱਜ ਤੇ ਗਈ। ਮੈਂ ਆਖਾ ਕੀ ਹੋ ਗਿਆ, ਉਹਦੇ ਗਾਲ ਪੈ ਖੜੇ ਤੇ ਭੱਜ ਤੇ ਸਾਡੇ ਵਿਹੜੇ ਨੂੰ ਵੜ ਗਏ। ਉਹਨਾਂ ਜੂ ਵੱਟੇ ਪੈ ਚਲਾਏ ਤੇ ਮੈਂ ਅੱਗੋਂ ਭੱਜ ਤੇ ਹੋਈ ਤੇ ਮੈਨੂੰ ਉਹਨਾਂ ਕਾਪਾ ਦੱਸਿਆ ਆ ਹੱਥ ਤੇ। ਇਹ ਛਿੰਦੇ ਸਰਪੰਚ ਨੇ ਮਾਰਿਆ ਮੈਨੂੰ ਕਾਪਾ ਤੇ ਦਲੀਪ ਸਿੰਘ ਨੇ ਲਲਕਾਰਿਆ ਵੀ ਜਾਂਦੀ ਇਹਨੂੰ ਫੜ ਲਓ। ਪਤਾ ਨਹੀਂ ਇਹ ਰੰਜ ਅੱਗੇ ਦਾ ਪੁਰਾਣਾ ਹੀ ਕੱਢੀ ਜਾਂਦਾ। ਅੱਗੇ ਮੈਨੂੰ ਇਹਨਾਂ ਮਾਰਿਆ ਗੋਲੀ। ਹਥਿਆਰ ਇੱਕ ਛਿੰਦੇ ਕੋਲ ਸੀ, ਦਲੀਪ ਕੋਲ ਸੀ। ਮੈਨੂੰ ਆ ਸੱਟਾ ਇੱਕ ਤਾਂ ਇੱਥੇ ਆ ਮਾਰੀ ਨੇ ਤੇ ਅਕਾ ਇੱਥੇ ਕਰਤੇ ਵੱਜੀ। ਮੈਂ ਡਿੱਗੀ ਆ ਤਾਂ ਤੇ ਦੂਜਾ ਮੈਂ ਫਾਜ ਤੇ ਜਾ ਵੜੀ ਗੇਟ ਚ ਅੰਦਰ ਆ ਤੇ ਆ ਮੈਨੂੰ ਮਗਰ ਛਿੰਦੇ ਨੇ ਕਾਪਾ ਦੱਸਿਆ। ਇਸ ਬਾਰੇ ਮੈਂ ਨਹੀਂ ਉਹਨਾਂ ਤੇ ਵੀ ਹੋਣਾ ਚਾਹੀਦਾ, ਪਰਚੇ ਹੋਣੇ ਚਾਹੀਦੇ ਨੂੰ। ਇਹ ਸਾਡੇ ਘਰ ਨੂੰ ਮੋੜੇ ਨਾ ਪੈਣਾ ਹੈ। ਹਾਂ ਮੇਰੇ ਪੁੱਤਰ ਨੂੰ ਆਂਦੇ ਮਾਰ ਤੇ ਛੱਡਣਾ ਹੈ ਆਂਦੇ ਨੂੰ।